एक बार फिर तो तुहाडा सब दा इस कैनेडियन खबरसार प्रोग्राम दे विच निघा स्वागत है। एक होर विशा जिस दे बारे च मैं इत्थे टोरंटो दे विच काफ़ी गलबात की है, काफ़ी इस दे उत्ते विचार वटांदरा किया, वह है असिस्टेड सुसाइड का मसला। ये भी गल ब्रिटिश कोलंबिया तो ही चली सी, ते हुण बीते हफ्ते एक कैलगरी की औरत ने ब्रिटिश कोलंबिया दे विच जा के डॉक्टर की सहायता दे नाल अपनी मौत नूं गले लगाया। हुण की है कि अगर कोई अजिही बीमारी तो पीड़ित है जिहड़ा कि अपने दर्दां दी ताप चल नहीं सकता ते अपने आप नूं खत्म करना चाहुंदा तां उह डॉक्टर कोल जा के अपनी रिक्वेस्ट दे सकदा, ते केस हुण कोर्ट दे विच जांदा। अगर कोर्ट डिसाइड करदी है कि वाकई इस व्यक्ति नूं ऐसी बीमारी है कि अकह ते असह जिहड़े दर्द ने इस व्यक्ति नूं हो रहे ने, तां इस नूं मरन की इजाजत आ जिहड़ी दे दित्ती जावे। सो इस तरह ही कैलगरी की औरत ने किया, पर यह जिहड़े कानून ने वो इस साल की जून तक बनेगा कि तुहानू इस प्रोसैस नू होर सौखा कर दिता जाएगा। बड़ी जिहड़ी जिहड़ा मसला इस प्रोसैस दे विच होया है कि किन्नी एज निर्धारित की जाए। हुण कैनेडा दे विच 10 साल के बच्चे भी ने जिन्हां ने अपनी आत्महत्या की है। 12 साल का बच्चा अगर डॉक्टर नू कह दिंदा है कि मेरी इनफॉर्मेशन तुसीं आप मेरे पेरेंट्स नू नहीं देनी, अगर वह डॉक्टर नूं जाके कहिंदा कि मैं मरना चाहुंदा तो डॉक्टर तुहाडे पेरेंट्स उहदे पेरेंट्स नूं नहीं दसेगा कि तुहाडा बच्चा सुसाइड करना चाहुंदा है। सो एज किन्नी निर्धारित करदे ने जून दे विच तय होवेगा, पर कैलगरी दी इस औरत ने यह दूजी बार होया ब्रिटिश कोलंबिया दे विच कि डॉक्टर की मदद दे नाल अपनी मौत नूं गल लाया। सो जिथे इहो जिहे खबरां ने उत्थे एक खबर साडे होर नैशनल मीडिया दे विच छाई रही ते चर्चा का विशा रहा, वह है स्किनी बेसिक टीवी केबल पैकेज है जिहड़ा उस दी गल। हुण CRTC साडा इत्थों दा जिहड़ा डिपार्टमेंट है जिन्हें यह तय करना हुंदा कि टीवी प्रोग्राम किस तरह रेडियो इंटरनेट वगैरह किस तरह कंज्यूमर दे नाल बिहेव करन, ते उन्होंने एक पैकेज सैट किया कि हर जिहड़ी केबल कंपनी है वह $25 दे विच कनेडियन लोगों एक ऐसा पैकेज मुहैया करे जिहदे च जरूरी चैनल होण। अक्सर ये जिहड़ा पैकेज है बंडल पैकेज कर देंदे सन, जिवें कि तुसीं कोई इंडियन टी पैकेज लैना इंडियन टीवी प्रोग्रामां दा, तां उहनां दी अपनी चॉइस हुंदी सी किहड़े 5 उस पैकेज दे विच चैनल पाए जांदे सन। लेकिन CRTC ने करता सी कि तुसीं इस नूं वख-वख करके, जो 5 दे विचों सानूं एक चंगा लगदा सी ओह एक ही लवांगे, असीं दूसरे पैकेज चों एक भरांगे। सो अपना पैकेज आप तैयार करन दे जिहड़े अख्तियार दित्ते सन, ते $25 दे विच तुसीं अपने चहेते चैनल उह देख सको। पर अजिहा हो नहीं रहा, अते CRTC भी एक टुथलैस जिहड़ी ऑर्गनाइजेशन है जिहड़ी कि हाले भी इन्नी सख्ती दे नाल इह कानून आ जिहड़ा उह लागू नहीं करवा रही। सो बहुत रौला पिया कि $25 दे विच हुण तुसीं बेसिक केबल ते उसते अपने चहेते चैनल देख सकोगे, पर अजिहा लगदा नहीं गा कि कनेडियन दे हिस्से इह आउणगे। उस तो अगली गल जिहड़ी पार्लीमेंट दे विच बहस दा चर्चा रही ਉਹ ਸੀ ਕਿ ਨੈਸ਼ਨਲ ਸਿਕਿਉਰਿਟੀ ਕਮੇਟੀ ਕਾਇਮ ਕਰਨ ਦੇ ਬਾਰੇ 'ਚ। ਅਕਸਰ ਜਦੋਂ ਨੈਸ਼ਨਲ ਸਿਕਿਉਰਿਟੀ ਕਮੇਟੀ ਤਿਆਰ ਕੀਤੀ ਜਾਂਦੀ ਹੈ ਤਾਂ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਉਸ ਦੇ ਵਿੱਚ ਸ਼ਾਮਲ ਕੀਤੇ ਜਾਂਦੇ ਨੇ, ਪਰ ਇਸ ਵਾਰ ਲਿਬਰਲ ਸਰਕਾਰ ਨੇ ਜਿਹੜੀ ਆਪਣੀ ਨੈਸ਼ਨਲ ਸਿਕਿਉਰਿਟੀ ਕਮੇਟੀ ਤਿਆਰ ਕੀਤੀ ਹੈ ਸਿਰਫ ਸਿਰਫ ਉਸ ਦੇ ਵਿੱਚ ਲਿਬਰਲ ਪਾਰਟੀ ਨਾਲ ਸੰਬੰਧਿਤ ਨੁਮਾਇੰਦੇ ਹੀ ਸ਼ਾਮਲ ਕੀਤੇ ਨੇ। ਸੋ ਇਸ ਦੇ ਉੱਤੇ ਟਾਮ ਮਲਕੇਅਰ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਚਿੱਠੀ ਲਿਖੀ, ਆਪਣਾ ਇਤਰਾਜ਼ ਜਿਤਾਇਆ ਕਿ ਜਦੋਂ ਮੁੱਦਾ ਨੈਸ਼ਨਲ ਸਿਕਿਉਰਿਟੀ ਦਾ ਆਉਂਦਾ ਤਾਂ ਉਸ ਦੇ ਵਿੱਚ ਸਾਡਾ ਹੱਕ ਵੀ ਬਣਦਾ ਕਿ ਅਸੀਂ ਆਪਣਾ ਇਨਪੁੱਟ ਪਾ ਸਕੀਏ। ਇਸੇ ਤਰ੍ਹਾਂ ਹੀ ਕੰਜ਼ਰਵੇਟਿਵ ਪਾਰਟੀ ਦੀ ਰੋਨਾ ਅੰਬਰੋਜ਼ ਨੇ ਵੀ ਰਾਲਫ ਗੁਡੇਲ ਅਤੇ ਪ੍ਰਧਾਨ ਮੰਤਰੀ ਰਾਲਫ ਗੁਡੇਲ ਸਾਡੇ ਪਬਲਿਕ ਸੇਫਟੀ ਮਿਨਿਸਟਰ ਨੇ ਉਹਨਾਂ ਨੂੰ ਅਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਵੀ ਲਿਖਿਆ ਅਤੇ ਅਪੀਲ ਕੀਤੀ ਹੈ ਕਿ ਇਹ ਨੈਸ਼ਨਲ ਸਿਕਿਉਰਿਟੀ ਦਾ ਜਦੋਂ ਵੀ ਮਸਲਾ ਆਉਂਦਾ ਤਾਂ ਇਸ ਕਮੇਟੀ ਦੇ ਵਿੱਚ ਅਸੀਂ ਹੋਣੇ ਚਾਹੀਦੇ ਹੈ। ਅਤੇ ਉਹਨਾਂ ਨੇ ਵਿਸਥਾਰ ਦੇ ਨਾਲ ਲਿਬਰਲ ਪਾਰਟੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਕਿਹੜੇ 18 ਨੁਕਤਿਆਂ ਦੇ ਤਹਿਤ ਇਹ ਨੈਸ਼ਨਲ ਸਿਕਿਉਰਿਟੀ ਕਮੇਟੀ ਹੈ ਜਿਹੜੀ ਤਿਆਰ ਕੀਤੀ ਜਾਂਦੀ ਹੈ, ਪਰ ਲਿਬਰਲ ਸਰਕਾਰ ਨੇ ਇਸ ਉੱਤੇ ਕੋਈ ਵੀ ਉਹਨਾਂ ਦੇ ਕੰਨ 'ਤੇ ਉੱਤੇ ਜੂ ਨਹੀਂ ਸਰਕੀ। ਉਹਨਾਂ ਨੇ ਆਪਣੀ ਜਿਹੜੀ ਨੈਸ਼ਨਲ ਸਿਕਿਉਰਿਟੀ ਕਮੇਟੀ ਹੈ ਸਿਰਫ ਔਰ ਸਿਰਫ ਲਿਬਰਲ ਨੁਮਾਇੰਦਿਆਂ ਦੀ ਹੀ ਤਿਆਰ ਕੀਤੀ ਹੈ। ਸੋ ਜਿੱਥੇ ਅਸੀਂ ਲਿਬਰਲ ਦੀ ਗੱਲ ਕਰਦੇ ਹਾਂ, ਵੱਖ ਵੱਖ ਖਰਚਿਆਂ ਦੀ ਗੱਲ ਕਰਦੇ ਹਾਂ, $18.4 billion ਤਾਂ ਹੁਣ ਇਹਨਾਂ ਨੇ ਆਪਣੇ ਮੂੰਹੋਂ ਕਹਿਤਾ, ਪਰ TD ਕੈਨੇਡਾ ਟਰੱਸਟ ਨੇ ਇੱਕ ਅਨੈਲਿਸਿਸ ਕੀਤਾ ਲਿਬਰਲ ਪਾਰਟੀ ਦੀਆਂ ਸਪੈਂਡਿੰਗ ਪੋਲਿਸੀਜ਼ ਦਾ, ਅਤੇ ਕਿਹਾ ਕਿ ਆਉਣ ਵਾਲੀ ਇਸ ਟਰਮ ਦੇ ਵਿੱਚ ਲਿਬਰਲ ਸਰਕਾਰ ਆ ਜਿਹੜੀ ਉਹ
150 ਬਿਲੀਅਨ ਡਾਲਰ ਦਾ ਡੈਫਿਸਿਟ ਹੈ ਕੈਨੇਡਾ ਦੇ ਸਿਰ ਹੋਵੇਗਾ ਜਦੋਂ ਲਿਬਰਲ ਸਰਕਾਰ ਆਪਣੀ ਟਰਮ ਹੈ ਪੂਰੀ ਕਰੇਗੀ। ਸ਼ਾਇਦ ਇਹੀ ਕਾਰਨ ਹੈ ਕਿ ਕੈਵਨ ਓਲੈਰੀ, ਜਿਨ੍ਹਾਂ ਨੇ ਪਹਿਲਾਂ ਚਰਚਾ ਦੇ ਵਿੱਚ ਆਏ ਸੀ, ਜਿਹੜੇ ਕਿ ਇੱਕ ਡਰੈਗਨ ਡੈਂਸ ਦੇ ਅਤੇ ਇਹਦੇ ਨਾਲ ਨਾਲ ਸੀ ਬੀ ਸੀ ਦੇ ਉੱਤੇ ਅਤੇ ਹੋਰ ਟੀ ਵੀ ਪ੍ਰੋਗਰਾਮਾਂ 'ਤੇ ਤੁਸੀਂ ਇਹਨਾਂ ਨੂੰ ਦੇਖਦੇ ਹੋ, ਇੱਕ ਬਿਜ਼ਨਸਮੈਨ ਹੈ ਅਤੇ ਨਾਲ ਦੀ ਨਾਲ ਟੀ ਵੀ ਪਰਸਨੈਲਿਟੀ ਹੈ, ਉਹ ਕੰਜ਼ਰਵੇਟਿਵ ਪਾਰਟੀ ਵੱਲੋਂ ਰਨ ਕਰਨ ਦੇ ਲਈ ਉਹਨਾਂ ਦੀਆਂ ਚਰਚਾ ਹੋਈਆਂ ਸੀ। ਲੇਕਿਨ ਹੁਣ ਉਹਨਾਂ ਦਾ ਕਹਿਣਾ ਕਿ ਮੇਰੇ ਲਈ ਦੋ ਆਪਸ਼ਨਾਂ ਹੋ ਗਈਆਂ ਨੇ, ਸ਼ਾਇਦ ਮੈਂ ਕੰਜ਼ਰਵੇਟਿਵ ਲਈ ਰਨ ਕਰਾਂ ਜਾਂ ਫਿਰ ਹੋ ਸਕਦਾ ਲਿਬਰਲ ਲਈ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਜਸਟਿਨ ਟਰੂਡੋ ਸਾਹਿਬ ਇਸ ਸਮੇਂ ਬਚਕਾਨਾ ਹਰਕਤਾਂ ਕਰ ਰਹੇ ਨੇ ਦੇਸ਼ ਨੂੰ ਚਲਾਉਣ ਦੇ ਲਈ, 4 ਸਾਲਾਂ ਬਾਅਦ ਜਿਹੜੇ ਲਿਬਰਲਸ ਨੇ ਖੁਦ ਹੀ ਕਹਿਣਗੇ ਕਿ ਬਸ ਕਰ ਬਸ ਕਰ ਬਸ ਕਰ ਬਹੁਤ ਹੋ ਗਿਆ, ਅਤੇ ਉਹ ਕਹਿਣਗੇ ਕਿ ਅਸੀਂ ਹੁਣ ਆਪਣਾ ਨਵਾਂ ਲੀਡਰ ਚੁਣਨਾ। ਕੈਵਨ ਓਲੈਰੀ ਦਾ ਸ਼ਾਇਦ ਇਸੇ ਕਰਕੇ ਹੀ ਕਹਿਣਾ ਹੈ ਕਿ ਮੈਂ ਲਿਬਰਲ ਦੇ ਲਈ ਰਨ ਕਰਾਂਗਾ, ਭਾਵੇਂ ਪੋਲੀਟੀਸ਼ੀਅਨਸ ਅਤੇ ਪੋਲੀਟੀਕਲ ਪੰਡਿਤ ਕੁਛ ਕਹੀ ਜਾਣ, ਪਰ ਲਿਬਰਲ ਦੀ ਲੋਕਪ੍ਰਿਯਤਾ ਦੇ ਵਿੱਚ ਵਾਧਾ ਹੋਇਆ। ਇਲੈਕਸ਼ਨ ਤੋਂ ਬਾਅਦ ਲਿਬਰਲ ਨੇ 7.1% ਜਿਹੜੀ ਹੈ ਹੋਰ ਸਪੋਰਟ ਉਹ ਹਾਸਲ ਕੀਤੀ ਹੈ, ਅਤੇ ਕੰਜ਼ਰਵੇਟਿਵ ਦੀ ਸਪੋਰਟ 2.1% ਘਟੀ ਹੈ। ਸਭ ਤੋਂ ਵੱਡੀ ਮਾਰ ਆ ਜਿਹੜੀ ਉਹ NDP ਨੂੰ ਪਈ ਹੈ, NDP ਦੀ ਸਪੋਰਟ ਘਟ ਕੇ ਹੁਣ ਸਿਰਫ 14% ਦੇ ਕਰੀਬ ਰਹਿ ਗਈ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਲੋਕਪ੍ਰਿਯਤਾ ਹਾਲੇ ਵੀ ਸਾਰੇ ਪ੍ਰਧਾਨ ਮੰਤਰੀ ਨਾਲੋਂ ਜ਼ਿਆਦਾ ਹੈ, 59.8% ਹਾਲੇ ਵੀ ਲੋਕ ਜਸਟਿਨ ਟਰੂਡੋ ਦੀ ਇਸ ਸਮੇਂ ਜਿਹੜੀ ਉਹ ਸਿਫਤ ਕਰ ਰਹੇ ਨੇ ਕਿ ਉਹ ਚੰਗਾ ਪ੍ਰਧਾਨ ਮੰਤਰੀ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀਆਂ ਕਿ ਹੀ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਜ਼ਰੂਰ ਇਸ ਦੇ ਉੱਤੇ ਕੋਈ ਨਾ ਕੋਈ ਮੈਨੂੰ ਆਪਣਾ ਵਿਚਾਰ ਦੇ ਦੇਣਾ, ਨੰਬਰ ਮੇਰੇ ਸਕਰੀਨ ਦੇ ਉੱਤੇ ਨੇ। ਔਰ ਪ੍ਰੋਗਰਾਮ ਦਾ ਸਮਾਂ ਸਮਾਪਤੀ ਵੱਲ ਹੈ, ਜਾਣ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਰਦਾ ਕਿ ਫੂਲਕਾ ਸਾਹਿਬ ਸਾਡੇ ਇੱਥੇ ਦੇਸ਼ ਦੇ ਵਿੱਚ ਆਏ ਹੋਏ ਨੇ, ਔਰ ਸਾਰੇ ਹੀ ਦੇਸ਼ ਦੇ ਵਿੱਚ ਉਹ ਵੱਖ ਵੱਖ ਵੱਡੇ ਸ਼ਹਿਰਾਂ 'ਚ ਜਾ ਕੇ ਆਪਣੀ ਗੱਲਬਾਤ ਕਰ ਰਹੇ ਨੇ। ਪਿਛਲੀ ਵਾਰੀ ਅਕਾਲੀ ਲੀਡਰ ਇੱਥੇ ਆਏ ਸਨ, ਫੈਡਰਲ ਸਰਕਾਰ ਨੇ ਸਖਤ ਤਾੜਨਾ ਦਿੱਤੀ ਸੀ ਕਿ ਵਿਜ਼ਟਰ ਵੀਜ਼ੇ ਦੇ ਉੱਤੇ ਆ ਕੇ ਤੁਸੀਂ ਇੱਥੇ ਆਪਣੀਆਂ ਪੋਲੀਟੀਕਲ ਰੈਲੀਆਂ ਨਹੀਂ ਕਰ ਸਕਦੇ। ਸੋ ਮੈਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਅਕਾਲੀ ਲੀਡਰਾਂ ਦੀ ਪੋਲੀਟੀਕਲ ਰੈਲੀ ਨਾਲੋਂ ਫੂਲਕਾ ਸਾਹਿਬ ਦੀ ਪੋਲੀਟੀਕਲ ਰੈਲੀ ਦੇ ਵਿੱਚ ਕੀ ਫਰਕ ਹੈ, ਕੁਛ ਸਮਝ ਨਹੀਂ ਆਇਆ। ਹਾਂ, ਇੱਕ ਗੱਲ ਜ਼ਰੂਰ ਜਿਹੜੀ ਰੜਕਦੀ ਹੈ ਕਿ ਕੁਛ ਜਥੇਬੰਦੀਆਂ ਫੂਲਕਾ ਸਾਹਿਬ ਦਾ ਵਿਰੋਧ ਕਰ ਰਹੀਆਂ ਨੇ। ਮੈਂ ਕਈ ਵਾਰੀ ਉਹਨਾਂ ਤੋਂ ਵੀ ਹੈਰਾਨ ਹੁੰਦਾ ਹੈ ਕਿ ਭਾਵੇਂ ਸਾਡੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਹੋਣ ਅਤੇ ਜਾਂ ਫਿਰ ਨਰਿੰਦਰ ਮੋਦੀ ਜੀ ਹੋਣ ਜਾਂ ਫਿਰ ਕੋਈ ਹੋਵੇ, ਹਰ ਕਿਸੇ ਦਾ ਵਿਰੋਧ ਹੁੰਦਾ ਦੇਖਿਆ ਹੈ, ਕਿਸੇ ਨੂੰ ਵੀ ਇਹ ਜਥੇਬੰਦੀਆਂ ਗੜ ਲਾਉਂਦੀਆਂ ਨਹੀਂ ਦੇਖੀਆਂ। ਪ੍ਰੋਗਰਾਮ ਕੈਨੇਡੀਅਨ ਖਬਰਸਾਰ ਦਾ ਸਮਾਂ ਸਮਾਪਤ ਹੈ, ਇੱਥੇ ਤੁਹਾਤੋਂ ਆਗਿਆ ਚਾਹੁੰਦਾ ਹਾਂ। ਫਿਰ ਮਿਲਣ ਦੀ ਉਮੀਦ ਦੇ ਨਾਲ ਸਤਿ ਸ਼੍ਰੀ ਅਕਾਲ।